ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ। ਲਾਟ ਆਫ ਸਟਫ ਗੋਇੰਗ ਔਨ, ਖਾਸ ਕਰਕੇ ਜੋ ਯੂਨਾਈਟਿਡ ਸਟੇਟਸ ਦੀ ਕੈਪੀਟਲ ਹੈਗੀ, ਯੂਨਾਈਟਿਡ ਸਟੇਟਸ ਦੀ ਸਰਕਾਰ, ਯੂਨਾਈਟਿਡ ਸਟੇਟਸ ਦੀ ਅਸੀਂ ਕਹਿ ਸਕਦੇ ਹਾਂ ਡਿਸੀਜਨ ਮੇਕਿੰਗ ਐਪਰੈਟਸ ਇਸ ਵੇਲੇ ਪੈਰਾਲਾਈਜ਼ਡ ਹੋਈ ਹੈ। I'm sure ਤੁਸੀਂ ਇਹ ਖਬਰ ਫੋਲੋ ਕਰਦੇ ਆ ਰਹੇ ਹੋ, ਅਸੀਂ ਵੀ ਤੁਹਾਡੇ ਨਾਲ ਇਹਦੇ ਬਾਰੇ ਜਾਣਕਾਰੀ ਕਿੰਨੇ ਚਿਰ ਤੋਂ ਸ਼ੇਅਰ ਕਰ ਰਹੇ ਹਾਂ ਕਿ ਕੇਵਿਨ ਮੈਕਾਰਥੀ ਕਾਂਗਰਸਮੈਨ ਫਰਮ ਕੈਲੀਫੋਰਨੀਆ, ਜਦੋਂ ਤੋਂ ਉਹਨੇ ਇਹ ਇੱਕ ਇਨੀਸ਼ੀਏਟਿਵ ਚੁੱਕਿਆ ਸੀ ਕਿ ਮੈਂ ਰਿਪਬਲਿਕਨ ਕਾਕਸ ਦਾ ਹਾਊਸ ਆਫ ਰਿਪਰੈਜ਼ੈਂਟੇਟਿਵਸ ਦੀ ਸਪੀਕਰਸ਼ਿਪ ਦੀ ਕੁਰਸੀ ਹਾਸਲ ਕਰਨੀ ਹੈ, ਉਸੇ ਵੇਲੇ ਜਿਸ ਤਰ੍ਹਾਂ ਅੰਗਰੇਜ਼ੀ ਦੇ ਵਿੱਚ ਕਹਿੰਦੇ ਆ ਹੀ ਸਾਈਨਡ ਅ ਡੀਲ ਵਿਦ ਦ ਡੈਵਲ। ਇਹ ਜੋ ਡੈਵਲ ਹੈਗਾ ਬਾਅਦ 'ਚ ਆ ਕੇ ਕਿੰਨਾ ਪਾਰਾ ਪੈ ਰਿਹਾ ਕੇਵਿਨ ਮੈਕਾਰਥੀ ਨੂੰ, ਇਹਦਾ ਨਤੀਜਾ ਅਸੀਂ ਇਸ ਹਫ਼ਤੇ ਪਲੇ ਆਊਟ ਹੁੰਦੇ ਵੇਖ ਰਹੇ ਹਾਂ। ਇਸ ਹਫ਼ਤੇ ਜਿਸ ਤਰ੍ਹਾਂ ਤੁਹਾਨੂੰ ਪਿਛਲੇ ਹਫ਼ਤੇ ਵੀ ਦੱਸਿਆ ਸੀ ਕਿ ਜੋ ਇੱਕ ਧਮਕੀ ਦਿੱਤੀ ਗਈ ਸੀ ਕੇਵਿਨ ਮੈਕਾਰਥੀ ਨੂੰ, ਜਿਸ ਲਾਚਾਰਪੁਣੇ ਦੇ ਨਾਲ ਇਹ ਸਪੀਕਰਸ਼ਿਪ ਦਾ ਦਰਜਾ ਉਹਨੂੰ ਦਿੱਤਾ ਸੀ 8 ਮਹੀਨੇ ਪਹਿਲੇ, ਉਹਦੀ ਡੈਸਪਰੇਸ਼ਨ ਸਾਬਿਤ ਹੋਈ ਇਸ ਹਫ਼ਤੇ ਜਦੋਂ ਇੱਕ ਛੋਟੇ ਗਰੁੱਪ ਸਿਰਫ 8 ਰਿਪਬਲਿਕਨਸ ਨੇ ਬਾਕੀ ਸਾਰੀ ਰਿਪਬਲਿਕਨਸ ਦੀ ਕਾਨਫਰੰਸ ਦੇ ਨਾਲ ਟੁੱਟ ਕੇ ਕੇਵਿਨ ਮੈਕਾਰਥੀ ਨੂੰ ਸਪੀਕਰ ਆਫ ਦਾ ਹਾਊਸ ਤੋਂ ਕੱਢ ਦਿੱਤਾ। ਇਨਫੈਕਟ ਇਹ ਜੋ ਮੋਸ਼ਨ ਟੂ ਵੇਕੇਟ ਹੈਗਾ, ਇਹ ਇੱਕ ਬਹੁਤ ਤੁਸੀਂ ਕਹਿ ਲਓ ਇੰਪੋਰਟੈਂਟ ਇਨਕਲੂਜਨ ਸੀ ਉਸ ਨੈਗੋਸ਼ੀਏਸ਼ਨ, ਉਸ ਕੰਪਰੋਮਾਈਜ਼ ਦੇ ਵਿੱਚ ਜਿਹਦੇ ਕਰਕੇ ਕੇਵਿਨ ਮੈਕਾਰਥੀ ਸਪੀਕਰ ਬਣਿਆ। ਉਸ ਕੰਪਰੋਮਾਈਜ਼ ਦੇ ਵਿੱਚ ਜੋ ਹਾਰਡ ਰਾਈਟ ਰਿਪਬਲਿਕਨ ਸੀ, ਜਿਨ੍ਹਾਂ ਦੇ ਵਿੱਚ ਇੱਕ ਬਹੁਤ ਛੋਟੀ ਗਿਣਤੀ ਦੇ ਰਿਪਬਲਿਕਨਸ ਬਾਕੀ ਸਾਰੀ ਕਾਨਫਰੰਸ ਨੂੰ ਇੱਕ ਕਿਸਮ ਦਾ ਹੌਸਟੇਜ ਹੋਲਡ ਕਰਨ ਦਾ ਵਾਅਦਾ ਕਰ ਰਹੇ ਸੀ 8 ਮਹੀਨੇ ਪਹਿਲੇ, ਉਹਨਾਂ ਨੇ ਉਹ ਵਾਅਦਾ ਪੂਰਾ ਕੀਤਾ। ਉਹਨਾਂ ਨੇ ਉਸ ਵੇਲੇ ਵੀ ਕਿਹਾ ਸੀ ਕੇਵਿਨ ਮੈਕਾਰਥੀ ਤੂੰ ਇੱਕ ਵੀ ਕੋਈ ਇੱਦਾਂ ਦੀ ਚੀਜ਼ ਕੀਤੀ ਜੋ ਸਾਨੂੰ ਨਹੀਂ, ਜਿਹਦੇ ਨਾਲ ਅਸੀਂ ਨਹੀਂ ਸਹਿਮਤੀ ਰੱਖਦੇ, ਤੇ ਸਿਰਫ ਤਾਂ ਸਿਰਫ ਇੱਕ ਵੋਟ ਚਾਹੀਦੀ ਹੋਣੀ ਹੈ ਟੂ ਇਨਵੋਕ ਅ ਮੋਸ਼ਨ ਟੂ ਵੇਕੇਟ। ਐਂਡ ਉਸ ਮੋਸ਼ਨ ਦੇ ਬਾਅਦ ਸਾਰੇ ਹਾਊਸ ਦੀ ਜੋ ਵੋਟ ਪਈ, ਜਿਸ ਤਰ੍ਹਾਂ ਤੁਸੀਂ ਅਗਲੀ ਸਲਾਈਡ ਦੇ ਵਿੱਚ ਵੇਖ ਸਕਦੇ ਹੋ, 216 people in the House voted to remove Kevin McCarthy as Speaker of the House. 2010 ਉਹ ਰਿਪਬਲਿਕਨਸ ਜਿਨ੍ਹਾਂ ਨੇ ਬਾਕੀ ਸਾਰੀ ਪਾਰਟੀ ਦੇ ਨਾਲ ਰਲ ਕੇ ਆਪ ਦੀ ਵੋਟ ਕਾਸਟ ਕੀਤੀ, 2016 ਦੇ ਵਿੱਚ 8 ਉਹ ਰਿਪਬਲਿਕਨਸ ਜਿਨ੍ਹਾਂ ਨੇ ਕੇਵਿਨ ਮੈਕਾਰਥੀ ਨੂੰ ਕੱਢਣ ਦੇ ਲਈ ਵੋਟ ਕੀਤਾ, ਐਂਡ ਬਾਕੀ ਸਾਰੀ ਡੈਮੋਕ੍ਰੈਟਿਕ ਕਾਨਫਰੰਸ ਜਿਨ੍ਹਾਂ ਨੇ ਇਕਜੁੱਟ ਹੋ ਕੇ ਕੇਵਿਨ ਮੈਕਾਰਥੀ ਨੂੰ ਕੱਢਣ ਦੀ ਵੋਟ ਕੀਤੀ। ਐਂਡ ਇਹ ਜੋ ਡੈਮੋਕ੍ਰੈਟਿਕ ਰਿਪਰੈਜ਼ੈਂਟੇਟਿਵਸ ਵੱਲੋਂ ਇਹ ਫੈਸਲਾ ਸੀਗਾ, ਮਾਈਨੋਰਿਟੀ ਲੀਡਰ ਕਾਂਗਰਸਮੈਨ ਹਕੀਮ ਜੈਫਰੀਜ਼ ਫਰਮ ਨਿਊਯਾਰਕ, ਉਹਨਾਂ ਦੀ ਗਾਈਡੈਂਸ ਅੰਡਰ ਪੂਰੀ ਡੈਮੋਕ੍ਰੈਟਿਕ ਪਾਰਟੀ ਦੇ ਸਾਰੇ ਹੀ ਕਾਂਗਰਸਮੈਨ ਐਂਡ ਵੂਮਨ, ਉਹਨਾਂ ਨੇ ਵੋਟ ਕੀਤੀ ਟੂ ਰਿਮੂਵ ਕੇਵਿਨ ਮੈਕਾਰਥੀ, ਇਸ ਰੀਜ਼ਨਿੰਗ ਦੇ ਨਾਲ ਕਿ ਕੇਵਿਨ ਮੈਕਾਰਥੀ ਨੂੰ ਟਰਸਟ ਨਹੀਂ ਕੀਤਾ ਜਾ ਸਕਦਾ, ਕਿ ਜੋ ਵਾਅਦੇ ਉਹਨੇ ਡੈਮੋਕ੍ਰੈਟਿਕ ਪਾਰਟੀ ਦੇ ਨਾਲ ਕੀਤੇ ਸੀ, ਉਨ ਕਾਂਗਰਸਮੈਨ ਐਂਡ ਵੂਮਨ ਦੇ ਨਾਲ ਕੀਤੇ ਸੀ, ਕਿ ਜਿਹਦੇ ਕਰਕੇ ਕਿ ਬਾਈਪਾਰਟੀਜ਼ਨਸ਼ਿਪ ਹੋਏਗੀ, ਪ੍ਰੈਜ਼ੀਡੈਂਟ ਬਾਈਡਨ ਦੇ ਏਜੰਡੇ ਨੂੰ ਹੈਲਪ ਕੀਤੀ ਜਾਏਗੀ, ਭਾਵੇਂ ਉਹ ਬਜਟ ਕੱਟਸ ਹੋਣ ਜਾਂ ਪ੍ਰੈਜ਼ੀਡੈਂਟ ਬਾਈਡਨ ਦੀ ਇੰਪੀਚਮੈਂਟ ਦੀ ਇਨਕੁਆਰੀ ਹੋਏ, ਇਨ ਸਾਰੀ ਚੀਜ਼ਾਂ ਨੂੰ ਲੈ ਕੇ ਡੈਮੋਕ੍ਰੈਟਿਕ ਕਾਕਸ ਵੱਲੋਂ ਇਹ ਮਹਿਸੂਸ ਕੀਤਾ ਗਿਆ ਕੇਵਿਨ ਮੈਕਾਰਥੀ ਅਗਰ ਸਪੀਕਰ ਰਹਿੰਦਾ ਵੀ ਹੈ ਤੇ ਕੀ ਪਾਰਟੀ ਨੂੰ, ਕੀ ਗਵਰਨਮੈਂਟ ਨੂੰ ਫਾਇਦਾ ਹੋਏਗਾ। ਐਂਡ ਇਸ ਕਰਕੇ ਡੈਮੋਕ੍ਰੈਟਸ ਨੇ ਵੀ ਇਸ ਹਿਸਟੋਰਿਕ ਵੋਟ ਦੇ ਵਿੱਚ ਕੇਵਿਨ ਮੈਕਾਰਥੀ ਖਿਲਾਫ ਆਪ ਦੀ ਵੋਟ ਪਾਈ। ਸੋ ਵਾਟ ਹੈਪਨਸ ਨਾਓ? ਇਹ ਪਹਿਲੀ ਵਾਰੀ ਹੋਇਆ US ਹਿਸਟਰੀ ਦੇ ਵਿੱਚ ਕਿ ਇਸ ਤਰ੍ਹਾਂ ਇੱਕ ਸਪੀਕਰ ਨੂੰ ਕੱਢ ਦਿੱਤਾ ਗਿਆ ਹੈ। ਐਂਡ ਜੋ ਹਾਊਸ ਆਫ ਰਿਪਰੈਜ਼ੈਂਟੇਟਿਵਸ ਹੈ ਇਸ ਵੇਲੇ ਬਿਨਾਂ ਇੱਕ ਡਰਾਈਵਰ ਦੇ ਆਪਰੇਟ ਕਰ ਰਹੀ ਹੈ। ਆਫ ਕੋਰਸ ਇੱਕ ਟੈਂਪਰੇਰੀ ਸਪੀਕਰ ਆਫ ਦਾ ਹਾਊਸ ਸਿਰਫ ਤਾਂ ਸਿਰਫ ਇਨ ਨੇਮ ਓਨਲੀ ਇਸ ਵੇਲੇ ਇੰਸਟਿਲ ਕੀਤਾ ਗਿਆ। ਇਹ ਜੋ ਇੰਡੀਵਿਜੂਅਲ ਹੈਗਾ ਉਹ ਕੋਈ ਫੈਸਲੇ ਨਹੀਂ ਲੈ ਸਕਦਾ, ਸਪੀਕਰ ਆਫ ਦਾ ਹਾਊਸ ਦੀ ਕੋਈ ਪਾਵਰ ਨਹੀਂ ਹੈਗੀ, ਇਜ਼ ਓਨਲੀ ਦੇਅਰ ਜਦ ਤੱਕ ਨਵਾਂ ਸਪੀਕਰ ਨਹੀਂ ਇਲੈਕਟ ਕੀਤਾ ਜਾਂਦਾ। ਹੋਰ ਹੈਡਲਾਈਨਸ ਸਾਨੂੰ ਦੱਸਦੀਆਂ ਕਿ ਇਸ ਸਪੀਕਰਸ਼ਿਪ, ਵੇਕੈਂਟ ਸਪੀਕਰਸ਼ਿਪ ਦੇ ਬਗੈਰ ਜੋ ਹਾਊਸ ਆਫ ਰਿਪਰੈਜ਼ੈਂਟੇਟਿਵਸ ਹੈ ਫੰਕਸ਼ਨ ਨਹੀਂ ਕਰ ਸਕਦਾ। ਸ਼ਾਇਦ ਤੁਹਾਨੂੰ ਯਾਦ ਹੋਣਾ ਹੈ ਕਿ ਅਸੀਂ ਸਿਰਫ ਪਿਛਲੇ ਹਫ਼ਤੇ ਦੀ ਹੀ ਗੱਲ ਤੁਹਾਨੂੰ ਦੱਸ ਰਹੇ ਸੀ ਕਿ ਕਿਸ ਤਰ੍ਹਾਂ ਇਸ ਵੇਲੇ ਗਵਰਨਮੈਂਟ ਸ਼ਟ ਡਾਊਨ ਦਾ ਖਤਰਾ ਹੈ। ਇਸ ਆਊਸਟਰ ਤੋਂ ਬਾਅਦ ਕੇਵਿਨ ਮੈਕਾਰਥੀ ਦੀ ਇਸ ਤਰ੍ਹਾਂ ਕੱਢਣ ਤੋਂ ਬਾਅਦ ਇਹ ਜੋ ਸ਼ਟਡਾਊਨ ਹੈ ਹੋਰ ਵੀ ਹੁਣ ਲੱਗਦਾ ਹੈ ਗਵਰਨਮੈਂਟ ਸ਼ਟਡਾਊਨ ਦਾ ਖਤਰਾ ਹੋਰ ਵੀ ਵੱਧ ਗਿਆ ਹੈ।
एक 45 डे ਦਾ ਟੈਂਪਰੇਰੀ ਐਕਸਟੈਂਸ਼ਨ ਜ਼ਰੂਰ ਪਾਸ ਕੀਤਾ ਗਿਆ ਸੀ ਬਟ 45 ਡੇਜ਼ ਇਜ਼ ਨਾਟ ਅ ਲੌਂਗ ਟਾਈਮ ਸੋ ਕੀ ਹੋਏਗਾ ਅਗਰ ਇੱਕ ਵਾਰੀ ਫਿਰ ਜੋ ਰਿਪਬਲਿਕਨ ਪਾਰਟੀ ਹੈ ਉਹਨਾਂ ਦੇ ਵਿੱਚ ਅਗਰੀਮੈਂਟ ਨਹੀਂ ਆਉਂਦਾ ਨੈਕਸਟ ਲੀਡਰਸ਼ਿਪ ਰੋਲ ਨੂੰ ਲੈ ਕੇ ਇਨਫੈਕਟ ਇਹ ਜੋ ਪੂਰਾ ਕਿੱਸਾ ਹੈਗਾ ਇਸ ਵੇਲੇ ਇੱਕ ਬਹੁਤ ਕਲੀਅਰ ਪਿਕਚਰ ਦੱਸਦਾ ਹੈ ਰਿਪਬਲਿਕਨ ਪਾਰਟੀ ਦੀ ਕਰੰਟ ਸਟੇਟ ਨੂੰ ਲੈ ਕੇ ਕਿ ਇਹ ਇੱਕ ਇਹੋ ਜਿਹੀ ਪਾਰਟੀ ਹੈ ਜੋ ਆਪਸ 'ਚ ਨਹੀਂ ਐਗਰੀ ਕਰ ਸਕਦੀ ਕਿ ਉਹਨਾਂ ਦੀ ਲੀਡਰਸ਼ਿਪ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਉਹ ਆਪਸ 'ਚ ਇਹ ਨਹੀਂ ਐਗਰੀ ਕਰ ਸਕਦੇ ਕਿ ਜਦੋਂ ਪਾਰਟੀ ਪੂਰੀ ਇਕਜੁੱਟ ਹੋ ਕੇ ਕਿਸੇ ਚੀਜ਼ 'ਤੇ ਵੋਟ ਕਰੀਏ ਕਿ ਸਾਰਿਆਂ ਨੂੰ ਉਸ ਚੀਜ਼ ਦੇ ਵਿੱਚ ਹਿੱਸਾ ਲੈ ਕੇ ਪਾਰਟੀ ਲਾਈਨਸ ਦੇ ਨਾਲ ਵੋਟ ਕਰਨਾ ਚਾਹੀਦਾ ਹੈ ਇਹ ਪਾਰਟੀ ਨੂੰ ਕੋਈ ਇਤਰਾਜ਼ ਨਹੀਂ ਹੈ ਜਦੋਂ ਉਹਨਾਂ ਦੇ ਕੁਝ ਮੈਂਬਰਸ ਹੌਸਟੇਜ ਲੈ ਲੈਂਦੇ ਹੈ ਇਸ ਮੁਲਕ ਦੇ ਬੇਸਿਕ ਫੰਕਸ਼ਨ ਨੂੰ ਇਸ ਸਰਕਾਰ ਦੀ ਬੇਸਿਕ ਆਪਰੇਸ਼ਨ ਨੂੰ ਹੌਸਟੇਜ ਲੈ ਕੇ ਉਹ ਆਪ ਦੇ ਨੈਗੋਸ਼ੀਏਸ਼ਨਸ ਕਰਦੇ ਹੈ ਸੋ ਡੋਮੈਸਟਿਕਲੀ ਸਪੀਕਿੰਗ ਇਹ ਤਾਂ ਲੋਕਾਂ ਨੂੰ ਪਤਾ ਹੈ ਕਿ ਸਰਕਾਰ ਇੱਕ ਸਰਕਸ ਹੁੰਦੀ ਹੈ ਪਰ ਇੰਟਰਨੈਸ਼ਨਲੀ ਸਪੀਕਿੰਗ ਜੋ ਯੂਨਾਈਟਿਡ ਸਟੇਟਸ ਦੇ ਬਹੁਤ ਖਾਸ ਦੋਸਤ ਹਨ ਰਸ਼ੀਆ ਚਾਈਨਾ ਈਰਾਨ ਨਾਰਥ ਕੋਰੀਆ ਉਹ ਸਾਰੇ ਵੇਖ ਰਹੇ ਕਿ ਕਿਸ ਤਰ੍ਹਾਂ ਇਸ ਮੁਲਕ ਦੀ ਜੋ ਅੱਧੀ ਗਵਰਨਮੈਂਟ ਹੈਗੀ ਉਹ ਆਪਸ ਦੇ ਵਿੱਚ ਕਿਸ ਤਰ੍ਹਾਂ ਲੜ ਰਹੀ ਕਿਸ ਤਰ੍ਹਾਂ ਦਾ ਕੇਓਸ ਇਸ ਵੇਲੇ ਅਸੀਂ ਵਾਸ਼ਿੰਗਟਨ ਦੇ ਵਿੱਚ ਵੇਖ ਰਹੇ ਹਾਂ ਐਂਡ ਇੰਨੀ ਤੁਸੀਂ ਕਹਿ ਲਓ ਗੱਲ ਹੱਦ ਤੱਕ ਪਹੁੰਚ ਗਈ ਕਿ ਇਸ ਕੇਓਸ ਦੀ ਸਾਨੂੰ ਆਦਤ ਪੈ ਗਈ ਹੈ ਹੁਣ ਬਟ ਇਸ ਕੇਓਸ ਪਿੱਛੇ ਇੱਕ ਤੁਸੀਂ ਕਹਿ ਲਓ ਜਾਂ ਸੈਵਰਲ puppet masters ਜ਼ਰੂਰ ਹਨ like Steve Bannon. Steve Bannon ਤੁਹਾਨੂੰ ਸ਼ਾਇਦ ਯਾਦ ਹੋਣਾ ਹੈ disgraced Trump ally and aide ਜੋ ਕਿ ਕਾਫੀ ਰੇਡੀਓ ਟਾਕ ਸ਼ੋਜ਼ ਦੇ ਵਿੱਚ ਕੰਸਪੀਰੇਸੀ ਥਿਊਰੀਜ਼ ਆਪ ਦੀ ਸਰਕੂਲੇਟ ਕਰਦਾ ਸੀ ਜਿਹਨੂੰ ਕੋਰਟਸ ਕਚਹਿਰੀਆਂ ਦਾ ਵੀ ਹੁਣ ਕਾਫੀ ਐਕਸਪੀਰੀਅੰਸ ਹੋ ਚੁੱਕਿਆ ਹੈ ਐਜ਼ ਪਾਰਟ ਆਫ ਸਮ ਆਫ ਹਿਜ਼ ਡੀਲਿੰਗਸ ਡਿਊਰਿੰਗ ਦ ਟਰੰਪ ਐਡਮਿਨਿਸਟ੍ਰੇਸ਼ਨ ਐਂਡ ਹੁਣ ਖਬਰ ਅੱਗੇ ਆ ਰਹੀ ਹੈ ਦੈਟ ਸਟੀਵ ਬੈਨਨ ਇੱਕ ਵਾਰੀ ਫਿਰ ਆਪਣੀ ਉਂਗਲੀਆਂ ਇਸ ਰਿਪਬਲਿਕਨ ਪਾਰਟੀ ਦੀ ਫੰਕਸ਼ਨਿੰਗ ਦੇ ਵਿੱਚ ਇਨਵੋਲਵ ਕਰ ਰਿਹਾ ਹੈ ਐਂਡ ਉਨ ਲੋਕਾਂ ਨੂੰ ਅਪਲਿਫਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਜੋ ਕਿ ਰਿਪਬਲਿਕਨ ਪਾਰਟੀ ਟ੍ਰੈਡੀਸ਼ਨਲ ਆਪਰੇਸ਼ਨ ਨੂੰ ਤੋੜਨ ਦੇ ਲਈ ਇਸ ਵੇਲੇ ਕੰਮ ਕਰ ਰਹੇ ਹਨ ਇਨਫੈਕਟ ਸਟੀਵ ਸਕਲੀਸ ਜਿਮ ਜੋਰਡਨ ਰਿਪਬਲਿਕਨ ਫਰਮ ਓਹਾਇਓ ਇਹ ਦੋ ਰਿਪਬਲਿਕਨਸ ਅੱਗੇ ਆਏ ਹੈਗੇ ਟੂ ਰਿਪਲੇਸ ਕੈਵਿਨ ਮੈਕਾਰਥੀ ਬਟ ਦ ਪ੍ਰੋਬਲਮ ਇਜ਼ ਦਿਸ ਕਿ ਕੌਣ ਇਹੋ ਜਿਹਾ ਕੈਂਡੀਡੇਟ ਹੈ ਜਿਹਨੂੰ ਪੂਰੀ ਰਿਪਬਲਿਕਨ ਜਾਂ ਮੈਜੋਰਿਟੀ ਰਿਪਬਲਿਕਨ ਕਾਨਫਰੰਸ ਦੀ ਵੋਟਸ ਮਿਲਣਗੀਆਂ ਕੈਵਿਨ ਮੈਕਾਰਥੀ ਕਾਫੀ ਵੈਲ ਲਾਈਕਡ ਸੀਗਾ ਰਿਪਬਲਿਕਨ ਪਾਰਟੀ ਦੇ ਵਿੱਚ ਅਗਰ ਉਹਦੇ ਨਾਲ ਇਹੋ ਜਿਹਾ ਐਕਸਪੀਰੀਅੰਸ ਹੋ ਸਕਦਾ ਹੈ ਤੇ ਅਗਲਾ ਬੰਦਾ ਕਿਸ ਤਰ੍ਹਾਂ ਇਸ ਕੁਰਸੀ ਵਿੱਚ ਆਏਗਾ ਇਨਫੈਕਟ ਕਈ ਤਾਂ ਲੋਕੀ ਇਹ ਵੀ ਚਾਹੁੰਦੇ ਹਨ ਕਿ ਜੋ ਸਪੀਕਰ ਆਫ ਦਾ ਹਾਊਸ ਹੈ ਉਹਨੂੰ ਡੋਨਲਡ ਟਰੰਪ ਨੂੰ ਉਹ ਕੁਰਸੀ ਦਿੱਤੀ ਜਾਏ ਬਿਕੋਜ਼ ਇਸ ਮੁਲਕ ਦੇ ਵਿੱਚ ਕੋਈ ਇਹੋ ਜਿਹਾ ਕਾਨੂੰਨ ਨਹੀਂ ਹੈਗਾ ਕੋਈ ਗਾਈਡੈਂਸ ਨਹੀਂ ਹੈ ਜੋ ਕਹਿੰਦੀ ਹੈ ਕਿ ਸਪੀਕਰ ਆਫ ਦਾ ਹਾਊਸ ਇੱਕ ਇਲੈਕਟਿਡ ਅਫੀਸ਼ੀਅਲ ਹੋਣਾ ਚਾਹੀਦਾ ਜਾਂ ਇੱਕ ਸਿਟਿੰਗ ਇਲੈਕਟਿਡ ਅਫੀਸ਼ੀਅਲ ਹੋਣਾ ਚਾਹੀਦਾ ਸੋ ਕੋਈ ਇਹੋ ਜਿਹਾ ਸਿਨੈਰੀਓ ਐਗਜ਼ਿਸਟ ਕਰਦਾ ਹੈ ਜਿਹਦੇ ਵਿੱਚ ਡੋਨਲਡ ਟਰੰਪ ਟੈਕਨੀਕਲੀ ਸਪੀਕਰ ਆਫ ਦਾ ਹਾਊਸ ਬਣ ਸਕਦਾ ਹੈ ਪਰ ਆਫ ਕੋਰਸ he will need a majority of the votes from Congress. ਗੱਲ ਹੋ ਰਹੀ ਹੈ ਕੈਵਿਨ ਮੈਕਾਰਥੀ ਦੀ failed ਸਪੀਕਰ ਆਫ ਦਾ ਹਾਊਸ ਟੈਨਿਅਰ ਨੂੰ ਲੈ ਕੇ ਕਿੰਨੇ ਔਖੇ ਸੌਖੇ ਹੋ ਕੇ ਕੈਵਿਨ ਮੈਕਾਰਥੀ ਨੇ ਮਸੀ ਇਹ ਸਪੀਕਰਸ਼ਿਪ ਹਾਸਲ ਕੀਤੀ ਸੀ ਸ਼ਾਇਦ ਤੁਹਾਨੂੰ ਯਾਦ ਹੋਣਾ 15 ਵਾਰੀ ਵੋਟ ਪਈ ਰਿਪਬਲਿਕਨ ਕਾਕਸ ਦੇ ਵਿੱਚ 15 ਵਾਰੀ ਵੋਟ ਪਈ अर्ਲੀਅਰ ਇਨ ਦ ਈਅਰ ਇਨ ਜਨਵਰੀ ਇਹ ਚੁਣਨ ਲਈ ਕਿ ਕੀ ਕੈਵਿਨ ਮੈਕਾਰਥੀ ਨੂੰ ਇਹ ਕੁਰਸੀ ਦਿੱਤੀ ਜਾਣੀ ਚਾਹੀਦੀ ਹੈ ਉਸ ਵੇਲੇ ਇੱਕ ਇਹੋ ਜਿਹੀ ਕੰਡੀਸ਼ਨ ਰਾਹੀਂ ਕੈਵਿਨ ਮੈਕਾਰਥੀ ਫਾਈਨਲੀ ਸਕਸੈਸਫੁਲ ਹੋਇਆ ਜਿਹਦੇ ਕਰਕੇ ਅੱਜ ਕੈਵਿਨ ਮੈਕਾਰਥੀ ਫੇਲ ਹੋ ਚੁੱਕਿਆ ਹੈ ਐਜ਼ ਸਪੀਕਰ ਆਫ ਦਾ ਹਾਊਸ ਇਹਨੂੰ ਸਮਝਣ ਲਈ ਸਿੰਪਲ ਸ਼ਬਦਾਂ ਦੇ ਵਿੱਚ ਕਿ ਇੱਥੇ ਦਾ ਪੋਲੀਟੀਕਲ ਸਿਸਟਮ ਕਿਉਂ ਇਹੋ ਜਿਹੀ ਚੀਜ਼ ਅਲਾਉ ਵੀ ਕਰਦਾ ਹੈ ਇੱਕ ਵਾਰੀ ਫਿਰ ਸਾਡੇ ਨਾਲ ਜੁੜੇ ਹਨ ਸਾਡੇ ਆਪਣੇ ਹਰਪ੍ਰੀਤ ਸਿੰਘ ਤੂਰ ਜੀ ਪੋਲੀਟੀਕਲ commentator consultant activist ਤੂਰ ਸਾਹਿਬ welcome back so good to have you on the show ਤੂਰ ਜੀ you know ਸਤਿ ਸ੍ਰੀ ਅਕਾਲ ਨਮਸਕਾਰ ਆਦਾਬ ਸ਼ਲੋਮ thanks for having me you know ਅਸੀਂ normally ਯਾਨੀ ਕਿ this is something which I think people need to understand ਜਿਹੜੇ ਆਪਣੇ ਇੱਥੇ ਮਾਈਗ੍ਰੈਂਟ ਹੋਏ ਹੋ ਨਾ they need to understand ਕਿ ਕੀ ਹੋ ਰਿਹਾ Exactly. I'm so glad. And, you know, ਇਹੋ ਜਿਹੀ ਚੀਜ਼ਾਂ ਉੱਦਾਂ ਤਾਂ ਕਹੀ ਜਾਂਦੀਆਂ that they're, you know, one off. ਇਹ ਬਹੁਤ, you know, ਕਦੀ ਕਵਾਰ ਹੁੰਦੀ ਹੈ ਬਟ ਅਸੀਂ ਇੰਨੀ ਜ਼ਿਆਦਾ ਤੁਹਾਡੇ ਨਾਲ ਇਨ ਹਫ਼ਤਿਆਂ ਦੇ ਵਿੱਚ ਗੱਲ ਕਰ ਰਹੇ ਹਾਂ because all of these unprecedented things keep
happening? ਹੋ ਕੀ ਰਿਹਾ ਹੈ ਇਸ ਮੁਲਕ ਦੀ ਸਰਕਾਰ ਦੇ ਵਿੱਚ? I mean, what is going on in Washington? ਸਭ ਤੋਂ ਪਹਿਲੇ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਤੁਰ ਸਾਹਿਬ ਕਿ ਇਸ ਵੇਲੇ ਕਾਂਗਰਸ ਦੇ ਵਿੱਚ ਕੋਈ ਸਪੀਕਰ ਆਫ ਦਾ ਹਾਊਸ ਨਹੀਂ ਹੈਗਾ, and the function of Congress is pretty much grinded to a halt. ਇਹ ਪੂਰੀ ਸਿਚੁਏਸ਼ਨ ਨੂੰ ਲੈ ਕੇ ਖਾਸ ਕਰਕੇ ਜੋ ਇਹ ਮੋਸ਼ਨ ਟੂ ਵੇਕੇਟ ਇਸਤੇਮਾਲ ਕੀਤਾ ਗਿਆ ਕੈਵਨ ਮਕਾਰਥੀ ਨੂੰ ਆਪਣੀ ਕੁਰਸੀ ਤੋਂ ਕੱਢਣ ਲਈ, can you give us a brief overview of what that is? Well, to begin with, he was so desperate to be speaker banna. Okay, he agreed to this rule. ਇਹ rule ਪਹਿਲਾਂ ਨਹੀਂ ਸੀਗਾ ਸੀ, but he actually, you know, in a way, ਆਪਾਂ ਕਹਿ ਸਕਦੇ ਕਿ ਉਹਨੇ ਆਪਣੇ ਪੈਰ ਤੇ ਆਪ ਉਦੋਂ ਖੁਆੜੀ ਮਾਰ ਲਈ ਸੀ ਜਿੱਦਣ ਉਹ ਐਗਰੀ ਕੀਤਾ ਪਈ only one person can bring the motion against the speaker to vacate the speakership. So he himself has to get blamed for that. Before the election, the 2020, the election which took place 2021 ਜਿਹੜੀਆਂ ਇਲੈਕਸ਼ਨ ਹੋਈਆਂ ਨਾ, they were dancing ਕਿ ਅਸੀਂ ਜੀ will gain 30 seats, 40 seats, 50 seats. Okay, you probably remember ਆਪਣੀ ਗੱਲ ਹੋਈ ਸੀ ਤੇ ਉਹਦੇ ਵਿੱਚ ਇਹ ਗੱਲ ਕਹੀ ਗਈ ਸੀਗੀ ਸੀ ਕਿ they are not going to be much many changes except the house will change. ਔਰ I think ਇੱਕ ਇਹ ਵੀ conversation ਚੱਲੀ ਸੀ ਜਿੱਥੇ we had a question ਜੀ everybody talks after the effect and we talked about before the fact ਜਿੱਥੇ ਮੈਂ ਇਹ ਕਿਹਾ ਸੀ ਕਿ Democrats will gain one Senate seat and that's what happened. Yeah. So for me it is interesting ਕਿ Kevin McCarthy June 6th, January 6th, 2021 gives a statement against Donald Trump. Mm-hmm. 2 days later, he goes to Mar-a-Lago to kiss his ring. He was desperate to get the speakership. Mm-hmm. And that's why, oh, jehde 15 wari votan paiyan, or finally Gates, who actually brought him down, who actually is trying to prove that he is more Trumponian than even that, what's her name, the Congresswoman Green, you know, RBG? Marjorie Taylor Greene. Yeah, yeah. So, not RBG. RBG was the Supreme Court judge. So, or he actually was facing the charges about, you know, child pornography, transporting the child over the border. Yep. Okay? Even before McCarthy went down, there was a conversation, Paige, they may suspend him based on that. Right. Why Matt McCarthy Gates, did this not is do- Congressman Yeah. Matt Gates, ਜਿਹਦੇ ਆਪਣੇ ਲਫੜੇ ਚੱਲ ਰਹੇ ਹੈ regarding, Yeah. unfortunately, ਕਹਿਣਾ ਵੀ ਨਹੀਂ ਚਾਹੀਦਾ, child pornography charges. Yeah. ਇਹ individual ਇਸ ਵੇਲੇ ਇੱਕ sitting member of Congress ਹੈਗਾ ਜਿਹਦੇ ਖਿਲਾਫ Yeah. ਇਹੋ ਜਿਹੀ ਚੀਜ਼ਾਂ ਚੱਲ ਰਹੀਆਂ, cases pending ਹਨ, and he is the one who is forcing this current condition ਜਿਹਦੇ ਕਰਕੇ ਕੈਵਨ ਮਕਾਰਥੀ ਹੁਣ ਇਸ ਸਪੀਕਰਸ਼ਿਪ ਵਿੱਚ ਨਹੀਂ ਹੈ. Tur Saab, of course, one of the headlines that we're covering says that the House can't just function. One moment. I'm actually, you know, bringing a little bit background so that people can understand, put it in proper perspective. So, to begin with, there was no leadership in McCarthy. You know, or this is actually the result of that. He was so desperate to get the speakership. जी मेरी एक पिक्चर लगनी चाहिए है जी, he was speaker ते मेरे दरवाजे दे अगे परेड लगनी चाहिए है. And interestingly, as soon as he lost the election, immediately they removed it. Yep. Immediately. So, you know, but overall, I think it is a shame when we look at it. ਸਾਡੇ ਵਾਸਤੇ even though ਅਸੀਂ ਇਸ ਚੀਜ਼ ਨੂੰ ਥੋੜਾ ਬਹੁਤ ਅੰਡਰਸਟੈਂਡ ਕਰਦੇ ਹਾਂ ਕਿ how this country works, ਇੱਥੋਂ ਦੀ ਕਾਂਗਰਸ ਕਿੱਦਾਂ ਕੰਮ ਕਰਦੀ ਹੈ, ਸੈਨੇਟ ਕਿੱਦਾਂ ਵਰਕ ਕਰਦੀ ਹੈਗੀ ਆ, ਪਰ ਜਿਹੜੇ ਯੂਰਪ ਦੇ ਵਿੱਚ ਬੈਠੇ ਹੈਗੇ ਆ when they looked at it, ਜਿਹਦੇ ਵਿੱਚ ਹੁਣ ਜਿਹੜਾ ਰੀਸੈਂਟਲੀ ਇਹਨਾਂ ਨੇ ਉਹ ਐਕਸਟੈਂਸ਼ਨ ਪਾਈ ਹੈਗੀ ਆ, continuing CR ਜਿਹੜਾ ਕੀਤਾ ਹੈਗਾ, ਜਿਹਦੇ ਕਰਕੇ they kicked out McCarthy actually because he just agreed to have 45 days, or ਉਹਦੇ ਵਿੱਚ majority Democrats voted with him. Yeah. So he had already burned his bridges with the Democrats.
who could have kept him floated to be the speaker. Yeah. So that's So tell us about what happens now, because ਸਾਨੂੰ ਪਤਾ ਹੈ ਕਿ ਗਵਰਨਮੈਂਟ ਨੂੰ ਜੋ ਇਹ CR continuation resolution ਹੈਗਾ ਉਹਦੇ ਹੇਠ ਗਵਰਨਮੈਂਟ ਮਹੀਨੇ ਡੇਢ ਮਹੀਨੇ ਲਈ ਅੱਗੇ ਵਧ ਤਾਂ ਸਕਦੀ ਹੈ, ਪਰ strictly speaking about Congress ਅੱਜ ਦੀ ਡੇਟ ਦੇ ਵਿੱਚ without a speaker of the house, is Congress able to function? ਕੀ ਕਾਂਗਰਸ ਜੋ ਕਿ ਇਸ ਮੁਲਕ ਦੀ 1/3 ਰਿਸਪੌਂਸਿਬਲ ਬਾਡੀ ਹੈਗੀ, ਜੋ 3 executive powers ਹੈਗੀ, executive, judicial and congressional, this is part of the congressional power, ਕੀ ਕਾਂਗਰਸ ਇੱਕ ਲੀਡਰ ਬਗੈਰ ਆਪਰੇਟ ਕਰ ਸਕਦੀ ਹੈ? Well, they can't. They are still trying to pick up the leader. Jim Jordan, he threw in his hat, who is another extreme, ਜਿਹੜਾ ਕਿ sometimes I just wonder ਵੀ ਯਾਰ ਇਹ ਲੋਕੀ ਸੋਚਦੇ ਕੀ ਆ when they make a statement or they hold the hearing, everything actually comes to spat on their face. ਉਹਨਾਂ ਨੂੰ ਹੈ ਹੀ ਕੋਈ ਨਹੀਂ, ਅਸੀਂ ਆ ਜਿਹੜੇ ਨਾ, ਅਸੀਂ ਜੇ ਕੋਈ ਉਦਾਂ ਦੀ ਗੱਲ ਕਹੀਏ ਜਾਂ ਝੂਠ ਬੋਲੀਏ ਨਾ, ਅਸੀਂ ਆਲਵੇਜ਼ ਸੋਚੀਦਾ ਯਾਰ ਜੇ ਬੰਦਾ ਸਾਡੇ ਸਾਹਮਣੇ ਆ ਗਿਆ ਅਸੀਂ ਕਿਤਾ ਉਹਨੂੰ ਫੇਸ ਕਰਾਂਗੇ. For them it doesn't matter. And this is another one who has thrown in his hat for the speakership. I don't know if they will be able to have the next speaker with just one vote. ਜਿੱਦਾਂ McCarthy ਦੀਆਂ 15 ਵਾਰੀ they had to vote 15 times. I'm not sure if they will be able to do that, but there is a third probability. That is to have a speaker with both moderate Democrats and moderate Republicans. Leave the left-leaning Democrats out, right-leaning Republicans out, come into the middle and have somebody else. But I think the big question is, Turji, who that individual is. In fact, ਜਿੱਥੇ ਤੁਸੀਂ ਕਹਿ ਰਹੇ ਹੋ that Steve Scalise, Jim Jordan, ਉਹਨਾਂ ਨੇ ਇਹ ਜ਼ਾਹਿਰ ਕੀਤਾ ਹੈ that ਉਹ ਇਸ ਕੁਰਸੀ ਲਈ ਅੱਗੇ ਆਣਗੇ. There's reporting that people like Steve Bannon, ਉਹ ਹਲੇ ਵੀ ਆਪਣੀ puppet master ਵਾਲੀ strings ਪਿੱਛੋਂ ਬਹਿ ਕੇ ਖਿੱਚ ਰਹੇ ਆ to push certain candidates, and no doubt Matt Gaetz and ਇਹ ਜੋ ਬਾਕੀ Alex Jones, don't leave out Alex Jones, who lost billions of dollars, lost the cases. Yeah. And he is also doing same thing, and he is pushing these some of the candidates, including Trump. Turji, ਤੁਸੀਂ ਕੈਂਪੇਨਿੰਗ ਕੀਤੀ ਹੋਈ ਹੈ, ਤੁਸੀਂ ਲੋਕਲ ਲੈਵਲ ਤੇ ਇਲੈਕਸ਼ਨਸ ਲੜੇ ਹੋਏ ਹਨ. ਜਦੋਂ ਇਹੋ ਜੀ ਕੋਈ ਖਬਰ ਆਉਂਦੀ ਹੈ, how much benefit are these extreme right-wing Republicans getting? ਜਿੱਥੇ ਤੱਕ ਅਸੀਂ ਫੰਡ ਰੇਜ਼ਿੰਗ ਦੀ ਗੱਲ ਕਰਦੇ ਹਾਂ, ਜਦੋਂ ਇਹੋ ਜਿਹਾ ਕੋਈ ਪੰਗਾ ਹੁੰਦਾ ਹੈ ਸਰਕਾਰ ਦੇ ਵਿੱਚ, ਇਹਨਾਂ ਨੂੰ ਫੰਡ ਰੇਜ਼ਿੰਗ ਦੇ ਵਿੱਚ ਫਾਇਦਾ ਹੁੰਦਾ ਹੈ, ਨੁਕਸਾਨ ਹੁੰਦਾ ਹੈ. I mean, a lot of these candidates, they're not popular individuals. ਮਤਲਬ ਉਹਨਾਂ ਦੀ ਖਬਰ ਨੇਸ਼ਨ ਵਾਈਡ ਮੀਡੀਆ ਦੇ ਵਿੱਚ ਕਦੀ ਨਹੀਂ ਪਹਿਲੇ ਆਈ, ਹੁਣ ਉਹਨਾਂ ਨੂੰ ਇੰਨੀ ਸਪੌਟਲਾਈਟ ਮਿਲ ਰਹੀ ਹੈ, even though it's for negative reasons. ਕੀ ਤੁਸੀਂ ਵੇਖਿਆ in your experience, how does this impact their campaigns? Well, to begin with the politics, they always say any publicity is good publicity, even if it is negative. Let us start from there. ਠੀਕ ਹੈ ਜੀ, ਪਹਿਲੀ ਗੱਲ. ਦੂਜੀ ਗੱਲ, which you just mentioned, ਉਹਨਾਂ ਨੂੰ only the people who were local, they knew about them. Yes. ਠੀਕ ਹੈ. Now there are people outside of their district. Throughout the US, people know them. Throughout the world, people know them. Yeah. ਠੀਕ ਹੈ ਜੀ. So ਉਹਦੇ ਨਾਲ ਕੀ ਹੋ ਰਿਹਾ ਹੈਗਾ, ਜਿਹੜੀਆਂ ਨਾ the powers which want to actually make US non-functional democratic country, they actually step in to indirectly support these kind of people. Turji, we understand this motion to vacate एक ਇਹੋ ਜਿਹਾ simple inclusion ਜਿਹਦੇ ਕਰਕੇ ਸਿਰਫ ਇੱਕ dissenting vote ਰਾਹੀਂ ਕੈਵਿਨ ਮਕਾਰਥੀ ਨੂੰ ਇੱਕ ਵਾਰੀ ਫਿਰ ਸਪੀਕਰਸ਼ਿਪ ਲਈ ਲੜਨਾ ਪਿਆ, and as we all know, he lost that fight. ਇਸ ਫਾਈਟ ਦੇ ਵਿੱਚ ਅਸੀਂ ਵੋਟਸ ਦਾ ਬ੍ਰੇਕਡਾਊਨ ਵਿਊਅਰਸ ਨੂੰ ਦੱਸ ਚੁੱਕੇ ਹਾਂ. 2010 ਹੱਕ ਦੇ ਵਿੱਚ ਸੀਗੇ ਕਿ ਮਕਾਰਥੀ ਨੂੰ ਸਪੀਕਰਸ਼ਿਪ ਦੀ ਕੁਰਸੀ ਰਹਿਣੀ ਚਾਹੀਦੀ ਹੈ.
ਤੇ 2016 ਅਗੇਂਸਟ ਸੀ, ਇਹਦੇ ਵਿੱਚੋਂ 8 ਰਿਪਬਲਿਕਨ ਐਂਡ ਬਾਕੀ ਸਾਰੇ ਡੈਮੋਕ੍ਰੈਟਿਕ ਕਾਂਗਰਸਮੈਨ ਐਂਡ ਵੂਮਨ ਇਕਜੁੱਟ ਹੋ ਕੇ ਕੈਵਨ ਮਕਾਰਥੀ ਖਿਲਾਫ ਉਹਨਾਂ ਨੇ ਵੋਟ ਪਾਈ ਐਂਡ ਦਿਸ ਵਾਜ਼ ਅ ਡਿਸੀਜਨ ਜੋ ਕਿ ਅਖੀਰ ਤੱਕ ਡੈਮੋਕ੍ਰੈਟਿਕ ਕਾਕਸ ਡਿਬੇਟ ਕਰਦਾ ਰਿਹਾ। ਕਈ ਚਾਹੁੰਦੇ ਸੀ ਕਿ ਸ਼ਾਇਦ ਉਹਦੇ ਨਾਲ ਕੈਵਨ ਮਕਾਰਥੀ ਨਾਲ ਖੜ ਕੇ ਉਹਦੀ ਹੈਲਪ ਕਰਨੀ ਚਾਹੀਦੀ ਹੈ, ਕਈ ਕਹਿੰਦੇ ਕਿ ਅਸੀਂ ਟਰਸਟ ਨਹੀਂ ਕਰ ਸਕਦੇ। ਅਲਟੀਮੇਟਲੀ Congressman Hakeem Jeffries from New York, minority leader, ne guide kita. So tell us about the Democrats' decision. ਇਹਦੇ ਬਾਰੇ ਤੁਸੀਂ ਕੀ comment ਦੇ ਸਕਦੇ ਹੋ? Well, when I was talking about leadership, Hakeem Jeffries did not see a leader in Kevin McCarthy. He saw Kevin McCarthy pandering to the extreme right elements. ਔਰ ਉਹਨੂੰ ਇਹ ਵੀ ਭਰੋਸਾ ਨਹੀਂ ਸੀਗਾ ਸੀ ਵੀ ਜੇ ਇਹਨੂੰ ਅਸੀਂ ਹੁਣ ਸਪੋਰਟ ਕਰ ਵੀ ਦਿੰਦੇ ਆ, ਕੈਨ ਵੀ ਟਰਸਟ ਹਿਮ ਪਈ ਜੀ ਹੀ ਵਿਲ ਐਕਚੁਅਲੀ ਡਿਲੀਵਰ ਔਨ ਜੋ ਵੀ ਉਹ ਪ੍ਰੋਮਿਸ ਕਰੂਗਾ। ਠੀਕ ਹੈ ਨਾ। ਟੂ ਬਿਗਿਨ ਵਿਦ ਪਹਿਲੀ ਗੱਲ ਤਾਂ ਇਹ ਹੈ ਯਾਰ ਰਿਪਬਲਿਕਨ ਡੈਮੋਕ੍ਰੈਟਸ ਦੇਰ ਯੂਜ਼ਡ ਟੂ ਬੀ ਅ ਟਾਈਮ ਜਦੋਂ ਨਾ the majority party in the house, they will have whosoever the speaker they want. The Democrats they will not really oppose the person, and some of them they will say, okay, you know what, majority party, give them the vote, give them the chance. It was ek na ena da speaker aaya sega si who actually from Ohio, and he ended up serving time behind the bars for something when he was a coach. Okay. He was the one, I think it is Hackett or something like that. It is called, there is a rule which is called after his name. He was the one who drew the hard line. Hey, that's it. Saadi majority ਹੈਗੀ ਆ, ਸਾਡਾ ਅਸੀਂ ਆਪਣੀਆਂ ਵੋਟਾਂ ਨਾਲ ਸਪੀਕਰ ਬਣਾਉਣਾ, ਅਸੀਂ ਕੋਈ ਨਹੀਂ ਬਣਾਉਣਾ। So that changed the calculation. ਔਰ ਦੂਜਾ ਜਿਹੜਾ ਹੈਗਾ of course minority majority Democrat Republican, you know, those calculations are always there. ਪਰ ਜਿਹੜੀ ਸਾਰਿਆਂ ਤੋਂ ਜਿਹੜੀ ਨਾ ਖਤਰਨਾਕ ਚੀਜ਼ ਜਿਹੜੀ ਕਿ ਡੈਮੋਕ੍ਰੈਟਸ were afraid of and they are still afraid of, ਕਿ ਜੇ if they have a speaker who will promote again Trump and like-minded people and their policies, those policies are detrimental to the democratic setup of this country, and they don't want that. And that is where McCarthy lost his leadership. I'm a leader. No, he was not. Yeah, and it's not just the policies, right? I know it thoda ja hatke hega from our conversation today, but it's the basic functioning, right? Kuch eho je elements ਹਨ ਪਾਰਟੀ ਦੇ ਵਿੱਚ ਜੋ ਨਾ ਕਿ ਸਿਰਫ ਬਾਕੀ ਦੂਜੀ ਪਾਰਟੀਜ਼ ਨੂੰ ਜਾਂ ਕੈਂਡੀਡੇਟਸ ਨੂੰ ਯੂ ਨੋ ਖਤਮ ਕਰਨਾ ਚਾਹੁੰਦੇ, ਬਟ ਦੇ ਵਾਂਟ ਦ ਗਵਰਨਮੈਂਟਸ ਬੇਸਿਕ ਫੰਕਸ਼ਨਸ ਟੂ ਸਟਾਪ, ਰਾਈਟ? ਸੋ ਫॉर ਐਗਜ਼ਾਮਪਲ ਸਪੀਕਰ ਆਫ ਦ ਹਾਊਸ ਦੇ ਕੋਲ ਇੱਕ ਬਹੁਤ ਇੰਪੋਰਟੈਂਟ ਪਾਵਰ ਹੁੰਦੀ ਹੈ when it comes to certifying elections, and ਅਗਰ ਉਹ ਬੰਦਾ ਇਹ ਕਹਿੰਦਾ ਹੈ ਕਿ ਮੈਂ ਇਲੈਕਸ਼ਨ ਨੂੰ ਸਰਟੀਫਾਈ ਨਹੀਂ ਕਰਨਾ ਬਿਕੋਜ਼ ਸਾਡਾ ਕੈਂਡੀਡੇਟ ਨਹੀਂ ਜਿੱਤਿਆ, ਸਾਡੀ ਪਾਰਟੀ ਨਹੀਂ ਜਿੱਤੀ, a major function of the government doesn't happen. This was January 6th, right? कि Vice President Mike Pence ने अपनी duty निभाई, the basic function in that moment. And अगर कोई एहो जा speaker आंदा जो बहुत ही extreme है in areas ਦੇ ਵਿੱਚ, कि ਉਹ ਆਪ ਦੀ duty ਵੀ ਕਰੂਗਾ the way it's meant to be done? Well, there is a ਥੋੜਾ ਜਿਹਾ ਇਹਦੇ ਵਿੱਚ ਨਾ ਜਿਹੜਾ ਹੈਗਾ Mike Pence was Vice President. House ਹੈ ਜਿਹੜਾ ਨਾ they do their own ਭਾਈ ਜੀ ਠੀਕ ਆ ਹੋ ਗਿਆ yes there are some people ਜਿਹੜੇ ਕਿ always they will say ਨਹੀਂ ਜੀ ਸਾਨੂੰ ਇਹ state ਦੇ ਰਿਜ਼ਲਟ ਮਨਜ਼ੂਰ ਨਹੀਂ ਹੈ. That was just to show display on some other thing, ਔਰ ਉਹ ਉਸ ਪਲੇਟਫਾਰਮ ਨੂੰ ਇਸ ਚੀਜ਼ ਲਈ ਯੂਜ਼ ਕਰਦੇ ਸੀ। ਅੱਜ ਦੀ ਡੇਟ ਦੇ ਵਿੱਚ what I think is ਕਿ Donald Trump actually wants to prove ਕਿ ਜੀ ਮੈਂ ਹੀ ਇੱਕੋ ਇੱਕ ਸ਼ਖਸ ਹਾਂ who can run this country and I can get everybody in line either with a hunter, either by hook or crook or a threat, which he is good at, you know. ਉਹ ਜਦ ਨਾ ਅੰਦਰ ਜਾਂਦਾ ਹੈ ਜੱਜ ਦੇ ਕੋਲ ਜਾਂਦਾ ਹੈ ਤਾਂ ਉੱਥੇ ਭਿੱਜੀ ਬਿੱਲੀ ਵਾਂਗੂ ਬੈਠ ਜਾਂਦਾ, ਤਾਂ ਜਦ ਬਾਹਰ ਆਉਂਦਾ ਬਾਹਰ ਆ ਕੇ ਕਹਿੰਦਾ ਜੀ you know, so you know what I'm saying, right? Ji. So he actually wants to, you know,
kill the democratic setup of this country ਕਿਉਂਕਿ ਉਹਨੂੰ ਇਹ ਪਤਾ ਆ ਕਿ ਜਿਹੜੀ ਮੈਂ ਇਲੈਕਸ਼ਨ ਲੂਜ਼ ਕੀਤਾ ਸੀ ਔਰ ਜਿਹੜੇ ਮੇਰੇ ਤੇ ਅੱਜ ਕੇਸ ਚੱਲ ਰਹੇ ਆ ਉਹ ਇਸ ਕਰਕੇ ਚੱਲ ਰਹੇ ਆ ਕਿ ਇਸ ਕੰਟਰੀ ਦੇ ਵਿੱਚ ਡੈਮੋਕ੍ਰੈਟਿਕ ਜਿਹੜੇ ਇੰਸਟੀਟਿਊਸ਼ਨਸ ਆ they are functioning properly ਉਹ ਮਜ਼ਬੂਤ ਹਨ despite their efforts. Yeah, and who is looking to destroy those? China and Russia. Both. Yeah. Okay, so ਸਾਨੂੰ ਇਸ ਚੀਜ਼ ਦਾ ਪਤਾ ਸੀਗਾ ਸੀ ਕਿ Trump is already in cahoot with Putin. Now China and US, they are not on the same platform on a lot of things. You know, so China is getting closer to Russia. China never wanted the communist kind of rule to go. Yeah. Remember 1987 Tiananmen scare? Yeah. You know, they implemented ruthlessly some of the things. You know, so we have to look at the things from that perspective also. Yeah. And ਅਗਲੇ ਸਾਲ ਦੀ ਜਿਹੜੀ election ਹੈ ਜਿਹਦੇ ਵਿੱਚ Trump looks like will be one of the top candidate and he may end up becoming the candidate and there is a probability also that he may become the president and if he becomes the president he already said ਮੈਂ ਜੀ ਯੂਕਰੇਨ ਦੀ ਲੜਾਈ 24 ਘੰਟੇ ਖਤਮ ਕਰ ਦੂੰਗਾ ਕਿੱਦਾਂ ਖਤਮ ਕਰ ਦੂੰਗਾ I'll just pull the plug. I mean, this is dangerous on so many levels. जो national security ਉੱਤੇ ਇਹੋ ਜਿਹੇ ਕਰਤੂਤਾਂ ਦਾ ਅਸਰ ਪੈਂਦਾ ਹੈ ਉਹਦੇ ਤੱਕ ਗੱਲ ਵੀ ਨਹੀਂ ਪਹੁੰਚੀ ਇਹ ਲਾਅ ਮੇਕਰਸ ਆਪਣੇ ਇਲੈਕਸ਼ਨਸ ਆਪਣੀ ਕੁਰਸੀਆਂ ਨੂੰ ਸਾਂਭਣ ਦੇ ਚੱਕਰ ਦੇ ਵਿੱਚ ਹਲੇ ਫਸੇ ਹੋਏ ਹੈ Yeah, exactly. I mean, it's ridiculous. Turji, you know, I want to talk about what this means overall for the Republican Party because clearly एक statement इत्थे पूरी GOP Republican Party उत्ते बंदी है, right? That what does this say about a party like this? Because ਦੂਜੇ ਪਾਸਿਓਂ ਆਰਗੂਮੈਂਟ ਇਹ ਬਣਾਇਆ ਜਾ ਸਕਦਾ ਹੈ which I've heard many times from other Republicans and Republican supporters ਕਿ ਦੇਖੋ ਜੀ ਡੈਮੋਕ੍ਰੇਸੀ ਦਾ ਤਾਂ ਮਤਲਬ ਹੀ ਹੁੰਦਾ ਡਿਸਐਗਰੀਮੈਂਟ ਕਿ ਅਗਰ ਤੁਸੀਂ ਸਾਰੇ ਸਹਿਮਤੀ ਰੱਖਦੇ ਹੋ then how do you improve things, how do you move forward ਕਿ ਡਿਸਐਗਰੀਮੈਂਟ ਦੇ ਨਾਲ ਪੋਜ਼ਿਟਿਵ ਪ੍ਰੋਗਰੈਸ ਹੁੰਦਾ ਹੈ ਬਟ ਇਹੋ ਜਿਹਾ ਡਿਸਐਗਰੀਮੈਂਟ ਕਿੰਨਾ ਕੁ ਹਾਰਮਫੁਲ ਹੈਗਾ Republican Party ਲਈ overall ਇਹਦੇ ਉੱਤੇ comment ਜਾਣ ਤੋਂ ਪਹਿਲੇ Well, you know, ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਆ ਭਈ I don't like his policies but I love him. Mitch McConnell. He made a statement ਕਿ House Republicans, they need to change their rules. Which means what? ਕਿ ਇੱਕ ਬੰਦਾ ਜਿਹੜਾ wants to have the speaker should not be able to bring the speakership out. Bilkul. ठीक है ना? अच्छा, and we know that when he talks, वो ऐਵੇਂ नहीं ਗੱਲ करता. There is something behind it. Yeah. So as far as the Republican Party is concerned, right now it is like a cult, Trump cult, but they need to find their feet. If we look at DeSantis, they are also talking about which doesn't have anything to do with how to run the House, run the government. Look at what DeSantis did with the Mickey Mouse. Actually, Mickey Mouse was Trump gave the name, right? Yeah. So he's losing there everything like Trump is losing everything nationally, but both are still, the Republicans are still looking at both of them. Mitt Romney was one of the best senator. He was one of the best governor in a Democratic state, a Republican governor, Mitt Romney. Then he was a senator and he decided to throw in his hat kyunki unhu pata hai MAGA Republicans will not let him win the primary. Kuch nahi banna. Yeah. I mean, so he decided to leave. So until those sane people, jitna Mitch McConnell ne jehdi statement diti hai, like I said, until some sane people come forward. Liz Cheney's name is also showing up again to be one of the person who can and these are be trusted. Centrists. United States ਦੇ ਵਿੱਚ ਕਿਹਾ ਜਾਂਦਾ ਹੈ ਕਿ ਦੁਨੀਆ ਦਾ ਸਭ ਤੋਂ elaborate
ਐਂਡ ਸਭ ਤੋਂ ਵੈਲ ਐਸਟੈਬਲਿਸ਼ਡ ਐਜੂਕੇਸ਼ਨਲ ਸਿਸਟਮ ਦੂਰੋਂ ਸਟੂਡੈਂਟਸ ਨੂੰ ਖਿੱਚ ਕੇ ਲੈ ਕੇ ਆਉਂਦਾ ਹੈ। ਯੂਨਾਈਟਿਡ ਸਟੇਟਸ ਦੇ ਵਿੱਚ ਰਹਿਣ ਵਾਲੇ ਰੈਜ਼ੀਡੈਂਟ ਸਿਟੀਜ਼ਨਸ ਇਸ ਐਜੂਕੇਸ਼ਨ ਸਿਸਟਮ ਰਾਹੀਂ ਕਿੰਨੀ ਉਚਾਈਆਂ ਤੱਕ ਪਹੁੰਚਦੇ ਆ। ਇਨਫੈਕਟ ਇੱਥੇ ਦੇ ਜੋ ਕੁਝ ਸਕੂਲਸ ਹਨ, ਈਵਨ ਦੋ ਦੁਨੀਆ ਦੇ ਸਭ ਤੋਂ ਵੱਡੇ, ਸਭ ਤੋਂ ਪੁਰਾਣੇ ਨਹੀਂ ਹੈਗੇ ਆਕਸਫੋਰਡ ਕੈਂਬਰਿਜ ਵਰਗੇ, ਬਟ ਆਈਵੀ ਲੀਗ ਦਾ ਨਾਮ ਦੁਨੀਆ ਦੇ ਵਿੱਚ ਮੰਨਿਆ ਜਾਂਦਾ ਹੈ। ਬਟ ਇੰਨੀ ਤੁਸੀਂ ਕਹਿ ਲਓ ਫੇਸ ਵੈਲਿਊ ਜੋ ਪੋਜ਼ੀਟਿਵ ਤੌਰ 'ਤੇ ਵੇਖੀ ਜਾਂਦੀ ਹੈ, ਉਹਦੇ ਪਿੱਛੇ ਇੱਕ ਬਹੁਤ ਹੀ ਨੈਗੇਟਿਵ ਚੀਜ਼ ਛੁਪੀ ਹੋਈ ਹੈ ਕਿ ਕਿਸ ਤਰ੍ਹਾਂ ਯੂਨਾਈਟਿਡ ਸਟੇਟਸ ਦੇ ਵਿੱਚ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਨੇ ਉਨ ਬੱਚਿਆਂ ਦਾ ਫਾਇਦਾ ਉਠਾਇਆ ਹੈ। ਬਿਕੋਜ਼ 17-18 ਸਾਲ ਦਾ ਇੰਡੀਵਿਜੂਅਲ ਬੱਚਾ ਹੀ ਮੰਨਿਆ ਜਾਂਦਾ ਹੈ ਫॉर द पर्पस ऑफ ਸਾਈਨਿੰਗ ਅ ਲੋਨ ਡਾਕੂਮੈਂਟ, ਕਿ ਇੱਕ 17-18 ਸਾਲ ਦੇ ਬੱਚੇ ਨੂੰ ਲੱਖਾਂ ਦੇ ਹਿਸਾਬ ਦੇ ਲੋਨਸ ਦੇ ਕੇ ਉਹਨਾਂ ਦੀ ਰੀਪੇਮੈਂਟ ਟਰਮਸ, ਅਗਰ ਕੋਈ ਫਾਈਨੈਂਸ਼ੀਅਲੀ ਲਿਟਰੇਟ ਇੰਡੀਵਿਜੂਅਲ ਹੋਏ, ਕਿ ਇੱਕ ਲੋਨ ਸ਼ਾਰਕ ਵਰਗੀ ਪੇਮੈਂਟ ਟਰਮਸ ਹੁੰਦੀਆਂ, ਉਸ ਕਰਜ਼ੇ ਹੇਠ ਦਬਾਉਣ ਵਾਲੀ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਨੂੰ ਫਾਈਨਲੀ ਇੱਕ ਟੱਕਰ ਮਿਲ ਰਹੀ ਹੈ। ਬਟ ਇਹ ਟੱਕਰ ਵੀ ਇੱਕ ਬੈਕ ਐਂਡ ਫੋਰਥ ਹੈ, ਬਿਕੋਜ਼ ਆਫ ਕੋਰਸ ਯੂਨਾਈਟਿਡ ਸਟੇਟਸ ਦੇ ਵਿੱਚ ਕੋਈ ਵੀ ਚੀਜ਼ ਇੱਕ ਤੁਸੀਂ ਡਿਕਟੇਟਰ ਦੇ ਤੌਰ 'ਤੇ ਨਹੀਂ ਪਾਸ ਕਰ ਸਕਦੇ, ਉਹਦੇ ਨਾਲ ਸਹਿਮਤੀ ਹੋਣੀ ਚਾਹੀਦੀ ਹੈ, ਉਹਨਾਂ ਨੂੰ ਚੈਲੰਜ ਵੀ ਕੀਤਾ ਜਾ ਸਕਦਾ ਹੈ। ਐਂਡ ਸੇਮ ਤਰੀਕੇ ਦੇ ਨਾਲ ਪ੍ਰੈਜ਼ੀਡੈਂਟ ਬਾਈਡਨ ਦਾ ਜੋ ਓਰੀਜਨਲ ਪਲਾਨ ਸੀਗਾ, ਜੋ ਉਹਨਾਂ ਨੇ ਪਿਛਲੇ ਸਾਲ ਅਨਾਊਂਸ ਕੀਤਾ ਹੈ, ਜਿਹਦੇ ਹੇਠ ਲਗਭਗ $400 ਬਿਲੀਅਨ ਦੇ ਲੋਨਸ about 43 ਮਿਲੀਅਨ ਬੋਰੋਅਰਸ ਲਈ ਮਿਟਾਏ ਜਾਣਗੇ, ਇਸ ਪਲਾਨ ਨੂੰ ਪ੍ਰੈਜ਼ੀਡੈਂਟ ਬਾਈਡਨ ਨੇ ਪਿਛਲੇ ਸਾਲ ਅਨਾਊਂਸ ਕੀਤਾ। ਉਸ ਪਲਾਨ ਦੇ ਖਿਲਾਫ ਚੈਲੰਜਸ ਉਠੇ ਐਂਡ ਸੁਪਰੀਮ ਕੋਰਟ ਨੇ ਇਸ ਜੂਨ ਦੇ ਵਿੱਚ ਇਹ ਕਰਾਰ ਕੀਤਾ ਕਿ ਇਹ ਅਨਾਊਂਸਮੈਂਟ ਪ੍ਰੈਜ਼ੀਡੈਂਟ ਬਾਈਡਨ ਵੱਲੋਂ ਅਨਕਨਸਟੀਟਿਊਸ਼ਨਲ ਸੀਗੀ। ਉਸ ਤੋਂ ਬਾਵਜੂਦ ਪ੍ਰੈਜ਼ੀਡੈਂਟ ਬਾਈਡਨ ਦੀ ਐਡਮਿਨਿਸਟ੍ਰੇਸ਼ਨ ਹਲੇ ਤੱਕ ਲਗਭਗ $127 ਬਿਲੀਅਨ ਮਾਫ ਕਰ ਚੁੱਕੀ ਹੈ for about 3.6 million borrowers, and ਇਸ announcement ਦੇ ਹੇਠ ਹੀ ਇੱਕ ਨਵੀਂ announcement ਆਈ, ਬਿਕੋਜ਼ ਅਕਤੂਬਰ 5 ਨੂੰ, ਅੱਜ ਦੀ ਡੇਟ ਨੂੰ, ਇਹ ਪਤਾ ਸੀ ਕਿ ਜੋ ਕੋਵਿਡ ਦੇ ਸਾਲਾਂ ਦੇ ਇੱਕ ਮੋਰਾਟੋਰੀਅਮ ਸੀਗਾ ਸਟੂਡੈਂਟ ਲੋਨ ਰੀਪੇਮੈਂਟਸ 'ਤੇ, ਉਹ ਖਤਮ ਹੋ ਰਿਹਾ ਸੀ। ਉਸ ਰੀਪੇਮੈਂਟ ਦੀ ਐਕਟੀਵੇਸ਼ਨ ਨੂੰ ਲੈ ਕੇ ਜਿਨ ਸਟੂਡੈਂਟ ਬੋਰੋਅਰਸ ਨੇ ਆਪ ਦੇ ਸਟੂਡੈਂਟ ਲੋਨਸ ਪਿਛਲੇ 3 ਸਾਲਾਂ ਤੋਂ ਨਹੀਂ ਦਿੱਤੇ, ਉਹਨਾਂ ਨੂੰ ਇੱਕ ਵਾਰੀ ਫਿਰ ਸਟੂਡੈਂਟ ਲੋਨ ਰੀਪੇਮੈਂਟਸ ਸ਼ੁਰੂ ਹੋਣ ਕਰਕੇ ਪ੍ਰੈਜ਼ੀਡੈਂਟ ਬਾਈਡਨ ਵੱਲੋਂ ਇੱਕ ਹੋਰ ਅਨਾਊਂਸਮੈਂਟ ਕੀਤੀ ਗਈ। ਇਨਫੈਕਟ ਇਹ ਜੋ ਰੀਸੈਂਟ ਅਨਾਊਂਸਮੈਂਟ ਹੈ, ਉਹ ਲਗਭਗ $9 ਬਿਲੀਅਨ ਸਟੂਡੈਂਟ ਲੋਨ ਡੈਟ ਕੈਂਸਲ ਕਰਦੀ ਹੈ, ਲਗਭਗ 150 ਲੱਖ ਬੋਰੋਅਰਸ ਲਈ। ਸੋ ਇਹ ਸਟੇਟਮੈਂਟ ਨੂੰ ਲੈ ਕੇ ਪ੍ਰੈਜ਼ੀਡੈਂਟ ਬਾਈਡਨ ਦੀ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਕਿਹਾ ਜਾ ਰਿਹਾ ਹੈ, ਜਿਸ ਤਰ੍ਹਾਂ ਤੁਸੀਂ ਹੋਰ ਹੈਡਲਾਈਨਸ ਵੀ ਵੇਖ ਸਕਦੇ ਹੋ, ਕਿ ਕਿਸ ਤਰ੍ਹਾਂ ਇਸ ਕਰੰਟ ਰਾਊਂਡ ਆਫ ਲੋਨ ਰੀਪੇਮੈਂਟ ਫੋਰਗਿਵਨੈਸ, ਇਹਦੇ ਨਾਲ ਕਿਸ ਤਰ੍ਹਾਂ ਇਕੋਨਮੀ ਨੂੰ ਫਾਇਦਾ ਹੋਏਗਾ, ਕਿਸ ਤਰ੍ਹਾਂ ਉਨ ਬੋਰੋਅਰਸ ਨੂੰ ਜਿਨ੍ਹਾਂ ਦੀ ਜ਼ਿੰਦਗੀਆਂ ਪੌਜ਼ 'ਤੇ ਪਈਆਂ ਹੋਈਆਂ, ਉਹਨਾਂ ਨੂੰ ਫਾਇਦਾ ਹੋਏਗਾ। ਐਂਡ ਆਫ ਕੋਰਸ ਇਹ ਜੋ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਹਨ ਜਿਨ੍ਹਾਂ ਨੇ ਫਾਇਦਾ ਉਠਾ ਕੇ ਇਹੋ ਜਿਹੀ ਲੋਨ ਰੀਪੇਮੈਂਟ ਟਰਮਸ ਰੱਖੀਆਂ, ਉਹਨਾਂ ਨੂੰ ਵੀ ਇੱਕ ਕਿਸਮ ਦਾ ਮੈਸੇਜ ਮਿਲੇਗਾ ਦੈਟ ਯੂਨਾਈਟਿਡ ਸਟੇਟਸ ਇਹੋ ਜਿਹੀ ਤੁਸੀਂ ਕਹਿ ਲਓ ਲੋਨ ਸ਼ਾਰਕ ਟਾਈਪ ਐਗਰੀਮੈਂਟਸ ਦੇ ਨਾਲ ਨਹੀਂ ਸਹਿਮਤੀ ਰੱਖਦਾ। ਇਸ ਟਰਮ ਨੂੰ ਲੈ ਕੇ, ਜਿਸ ਤਰ੍ਹਾਂ ਤੁਹਾਨੂੰ ਪਹਿਲੇ ਵੀ ਦੱਸ ਰਹੇ ਸੀ, ਲੀਗਲ ਚੈਲੰਜਸ ਆਏ ਹੋਏ ਹਨ। ਸੁਪਰੀਮ ਕੋਰਟ ਨੇ ਇਸ ਜੂਨ ਦੇ ਵਿੱਚ ਪ੍ਰੈਜ਼ੀਡੈਂਟ ਬਾਈਡਨ ਦਾ ਓਰੀਜਨਲ ਸਟੂਡੈਂਟ ਲੋਨ ਫੋਰਗਿਵਨੈਸ ਪਲਾਨ ਸੀ, ਉਹਨੂੰ ਕੈਂਸਲ ਕੀਤਾ, ਉਹਦੇ ਖਿਲਾਫ ਰੂਲਿੰਗ ਕੀਤੀ। ਐਂਡ ਉਸ ਟਾਈਮ ਤੋਂ ਲੈ ਕੇ ਹੁਣੇ ਤੱਕ ਪ੍ਰੈਜ਼ੀਡੈਂਟ ਬਾਈਡਨ ਦੀ ਐਡਮਿਨਿਸਟ੍ਰੇਸ਼ਨ ਬੈਕ ਐਂਡ ਫੋਰਥ ਲੜ ਰਹੀ ਹੈ ਇਸ ਸਟੂਡੈਂਟ ਲੋਨ ਰੀਪੇਮੈਂਟ ਨੂੰ ਲੈ ਕੇ। ਇਕੋਨੋਮਿਸਟਸ ਵੀ ਕਹਿੰਦੇ ਹੈ, ਜਿਸ ਤਰ੍ਹਾਂ ਤੁਸੀਂ ਹੋਰ ਹੈਡਲਾਈਨਸ ਦੇ ਵਿੱਚ ਵੇਖ ਸਕਦੇ ਹੋ, ਕਿ ਕਿਸ ਤਰ੍ਹਾਂ ਇਕੋਨਮੀ ਦੇ ਵਿੱਚ ਨੁਕਸਾਨ ਹੋ ਸਕਦਾ ਹੈ ਜਾਂ ਫਾਇਦਾ ਹੋ ਸਕਦਾ ਹੈ, ਕਿ ਜੋ ਇਹ ਰੀਪੇਮੈਂਟ ਇੱਕ ਵਾਰੀ ਫਿਰ ਜਾਰੀ ਹੋਣੀ ਸੀ, ਇਹਦੇ ਨਾਲ ਆਲਰੇਡੀ ਜੋ ਇੱਕ ਵੀਕ ਇਕੋਨਮੀ ਹੈ, ਜੋ ਰਿਸੈਸ਼ਨ ਵੱਲ ਤੁਰ ਰਹੀ ਹੈ, ਉਨ ਲੋਕਾਂ ਦੀ ਅਗਰ ਰੀਪੇਮੈਂਟਸ ਫਿਰ ਜਾਰੀ ਕੀਤੀਆਂ ਗਈਆਂ, ਜਿਨ੍ਹਾਂ ਉੱਤੇ ਇਹ ਇੱਕ ਸੌਫਟ ਰਿਕਵਰੀ ਇਸ ਵੇਲੇ ਬਿਲਡ ਹੋ ਰਹੀ ਹੈ, ਉਹਦੇ ਕਰਕੇ ਕਿ ਕੀ ਇੱਕ ਰਿਸੈਸ਼ਨ ਦੇ ਹੋਰ ਨੇੜੇ ਤਾਂ ਨਹੀਂ ਅਸੀਂ ਆਵਾਂਗੇ। ਬਿਕੋਜ਼ ਇਕੋਨੋਮਿਸਟ ਨੇ ਇਹ ਵੀ ਕਿਹਾ ਹੈ ਕਿ ਜਦੋਂ ਬੋਰੋਅਰਸ ਜੋ ਕਿ ਕਾਫੀ ਸਾਰੇ ਮਿਡਲ ਏਜ ਤੱਕ ਪਹੁੰਚ ਕੇ ਵੀ ਆਪ ਤੇ ਸਟੂਡੈਂਟ ਲੋਨਸ ਨਹੀਂ ਵਾਪਸ ਕਰ ਪਾਉਂਦੇ, ਜਦੋਂ ਉਹਨਾਂ ਦੀ ਪੋਕਟ ਦੇ ਵਿੱਚ
ਮਾੜਾ ਜਿਹਾ ਵੀ ਹੋਰ ਪੈਸਾ ਆਏਗਾ ਉਹ ਪੈਸਾ ਉਹ ਵਾਪਸ ਇਕੋਨਮੀ ਦੇ ਵਿੱਚ ਪਾਉਂਦੇ ਹੈ। ਜਿਸ ਤਰ੍ਹਾਂ ਤੁਸੀਂ ਹੋਰ ਹੈਡਲਾਈਨਸ ਵੇਖ ਸਕਦੇ ਹੋ, ਇਹ ਵੱਖ ਇਕੋਨਮਿਸਟਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਟੂਡੈਂਟ ਲੋਨ ਰੀਪੇਮੈਂਟਸ ਨੂੰ ਜਿੱਥੇ ਤੱਕ ਮਾਫ ਕੀਤਾ ਜਾਏ ਉਹਨਾਂ ਇਕੋਨਮੀ ਲਈ ਹੋਰ ਫਾਇਦੇਮੰਦ ਹੋ ਸਕਦਾ ਹੈ। ਸੋ ਇਹ ਜੋ ਇਸ ਵੇਲੇ ਰੀਪੇਮੈਂਟ ਕੀਤੀ ਜਾ ਰਹੀ ਹੈ, ਜੋ ਇਹ ਰੀਪੇਮੈਂਟ ਫॉरगिवनेस ਕੀਤੀ ਜਾ ਰਹੀ ਹੈ, ਆਫ ਕੋਰਸ ਇਹ ਵੀ ਸਵਾਲ ਉੱਠਦਾ ਹੈ ਕਿ ਇਹਦੇ ਲਈ ਪੈਸੇ ਕਿੱਥੋਂ ਆਉਣਗੇ, ਕਿ ਕੀ ਇਹ ਬੈਂਕਸ ਨੂੰ, ਕੀ ਸਰਕਾਰ ਟੈਕਸ ਪੇਅਰ ਮਨੀ ਦੇਗੀ? ਦੈਟਸ ਨਾਟ ਹਾਊ ਇਟ ਵਰਕਸ। ਇਸ ਕਰੰਟ ਰਾਊਂਡ ਆਫ ਰੀਪੇਮੈਂਟ ਫॉरगिवनेस ਲਈ ਪ੍ਰੈਜ਼ੀਡੈਂਟ ਬਾਈਡਨ ਦੀ ਐਡਮਿਨਿਸਟ੍ਰੇਸ਼ਨ ਕਹਿ ਰਹੀ ਹੈ ਕਿ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਐਡਜਸਟਮੈਂਟਸ ਫਿਕਸਿਸ ਕੀਤੇ ਜਾਣਗੇ, ਬਿਕਾਜ਼ ਕੁਝ ਇਹੋ ਜਿਹੇ ਪ੍ਰੋਗਰਾਮਸ ਹਨ, ਫॉर ਐਗਜ਼ਾਮਪਲ ਜੋ ਗਵਰਨਮੈਂਟ ਫੈਡਰਲ ਵਰਕਰਸ ਹੈਗੇ ਉਹਨਾਂ ਦੇ ਲਈ ਰੀਪੇਮੈਂਟਸ ਰੀਇੰਸਟੀਟਿਊਟ ਕੀਤੀਆਂ ਜਾਣਗੀਆਂ, ਮਾਫ ਕੀਤੀਆਂ ਜਾਣਗੀਆਂ। ਜੋ ਕੁਝ ਲੋਕੀ ਇੱਕ ਤੁਸੀਂ ਕਹਿ ਲਓ ਇੱਕ ਹੱਦ ਤੋਂ ਜ਼ਿਆਦਾ ਪੈਸੇ ਦੇ ਰਹੇ ਹਨ, 20, 25, 30 ਸਾਲਾਂ ਲਈ ਉਹ ਆਪਦੇ ਲੋਨਸ ਨਹੀਂ ਵਾਪਸ ਕਰ ਪਾ ਰਹੇ, ਕਈ ਡੈਡਲਾਈਨਸ ਮਿਸ ਹੋ ਗਈਆਂ ਜਿਹਦੇ ਨਾਲ ਉਹਨਾਂ ਦੇ ਲੋਨਸ ਫॉरगिव ਹੋ ਸਕਦੇ, ਉਨ ਲੋਕਾਂ ਦੇ ਲੋਨਸ ਫॉरगिव ਕੀਤੇ ਜਾਣਗੇ। ਪਰ ਆਲ ਇਨ ਆਲ ਇਹ ਖਬਰ this is a good news। ਸਟੂਡੈਂਟ ਲੋਨਸ ਨੂੰ ਲੈ ਕੇ ਕਾਫੀ ਇੱਕ ਇਹ ਡਿਵਾਈਸਿਵ ਇਸ਼ੂ ਹੈਗਾ ਇਸ ਮੁਲਕ ਦੇ ਵਿੱਚ ਕਿ ਤੁਸੀਂ ਕਰਜ਼ਾ ਚੱਕਦੇ ਹੀ ਕਿਉਂ ਹੋ ਅਗਰ ਤੁਸੀਂ ਉਹਨੂੰ ਵਾਪਸ ਨਹੀਂ ਕਰ ਸਕਦੇ, ਕਿ ਬੱਚੇ ਕਾਲਜ ਦੇ ਵਿੱਚ ਜਦੋਂ ਜਾਂਦੇ ਹੈ ਉਹ ਇੰਨੇ ਵੱਡੇ ਲੋਨਸ ਲੈ ਲੈਂਦੇ ਹੈ, ਫਿਰ ਡਿਗਰੀਜ਼ ਦੇ ਨਾਲ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਪੂਰੀ ਜ਼ਿੰਦਗੀ ਉਹ ਇਹ ਕਰਜ਼ਾ ਲੈ ਕੇ ਅੱਗੇ ਵਧਦੇ ਹੈ। ਸੋ ਕਿਉਂ ਇਹੋ ਜਿਹੀ ਰੀਪੇਮੈਂਟਸ, ਕਿਉਂ ਅਸੀਂ ਜੋ ਲੋਕੀ ਆਪ ਦੇ ਲੋਨਸ ਪੇ ਕਰ ਚੁੱਕੇ ਹਨ ਉਹਨਾਂ ਨੂੰ ਕਿਉਂ ਅਸੀਂ ਪਨਿਸ਼ ਕਰ ਰਹੇ ਹਾਂ ਬਾਕੀਆਂ ਦੇ ਲੋਨਸ ਰੀਪੇ ਜਾਂ ਮਾਫ ਕਰਕੇ? ਇਹ ਸਾਰੇ ਆਰਗੂਮੈਂਟਸ ਇੱਕ ਬਹੁਤ ਬੇਸਿਕ ਚੀਜ਼ ਨੂੰ ਮਿਸ ਕਰਦੇ ਹੈ। ਇਹ ਮੈਂ ਆਪਣੇ ਤਜਰਬੇ ਤੋਂ ਕਹਿ ਸਕਦੀ ਹਾਂ, ਮੈਂ ਇੱਥੇ ਦੀ ਪੜ੍ਹੀ ਹੋਈ ਹਾਂ, ਇੱਥੇ ਦੇ ਸਕੂਲ ਕਾਲਜ ਸਿਸਟਮ ਦੇ ਵਿੱਚ ਮੈਨੂੰ ਆਪ ਨੂੰ ਅੰਦਾਜ਼ਾ ਹੈ ਜਦੋਂ ਤੁਸੀਂ ਹਾਈ ਸਕੂਲ ਵਿੱਚ ਹੁੰਦੇ ਹੋ ਇੱਕ ਸਿਸਟਮ ਹੀ ਇੱਦਾਂ ਦਾ ਬਣਿਆ ਹੋਇਆ। ਹਾਈ ਸਕੂਲ ਦੇ ਵਿੱਚ ਹੀ ਤੁਹਾਨੂੰ ਗਾਈਡੈਂਸ ਕਾਉਂਸਲਰਸ ਉਹ ਸਾਰੇ ਫਾਰਮਸ ਪਕੜਾ ਦਿੰਦੇ ਹਨ, ਉਹ ਕਹਿੰਦੇ ਕਿ ਤੁਸੀਂ ਕਾਲਜ ਲਈ ਅਪਲਾਈ ਕਰਿਓ, ਇਹ ਫਾਰਮਸ ਇਹਨਾਂ ਦੇ ਨਾਲ ਤੁਹਾਨੂੰ ਲੋਨ ਮਿਲ ਸਕਦਾ ਹੈ। ਕਦੇ ਤੁਹਾਨੂੰ ਹਾਈ ਸਕੂਲ ਦੇ ਵਿੱਚ ਨਹੀਂ ਦੱਸਿਆ ਜਾਂਦਾ ਕਿ ਇਹ ਲੋਨਸ ਦੀ ਰੀਪੇਮੈਂਟ ਟਰਮਸ ਕਿੱਦਾਂ ਦੀ ਹੋਣਗੀਆਂ ਐਂਡ ਕਿੰਨੇ ਬੱਚੇ ਉਹ ਫਰਸਟ ਜਨਰੇਸ਼ਨ ਕਾਲਜ ਸਟੂਡੈਂਟਸ ਜਿਨ੍ਹਾਂ ਦੇ ਮਾਂ-ਪਿਓ ਜਾਂ ਉਸ ਲੈਵਲ ਤੱਕ ਨਹੀਂ ਪੜ੍ਹੇ ਜਾਂ ਇੱਥੇ ਪਹਿਲੇ ਜਨਰੇਸ਼ਨ ਆ ਕੇ ਉਹ ਕੰਮ ਵਿੱਚ ਲੱਗੇ ਹੋਏ ਹਨ ਜਾਂ ਉਹਨਾਂ ਨੂੰ ਲੈਂਗੁਏਜ ਦਾ ਕੋਈ ਇਸ਼ੂ ਹੈ, ਜਦੋਂ ਉਹਨਾਂ ਦੇ ਬੱਚੇ ਇਹੋ ਜਿਹੇ ਕਾਗਜ਼ਾਤ ਲੈ ਕੇ ਵਾਪਸ ਆਉਂਦੇ ਆ ਉਹਨਾਂ ਤਾਂ ਸਿਰਫ ਇੱਕ ਚੀਜ਼ ਦਿਖਦੀ ਹੈ, ਇੱਕ ਓਪਰਚੁਨਿਟੀ ਕਿ ਅਸੀਂ ਕਦੀ ਕਾਲਜ ਨਹੀਂ ਗਏ, ਸਾਡੇ ਬੱਚੇ ਕਾਲਜ ਜਾਣਗੇ, ਕਿ ਲੋਨ ਲੈਣਾ ਪਿਆ ਕੋਈ ਗੱਲ ਨਹੀਂ ਅਸੀਂ ਵਾਪਸ ਮੋੜ ਦਾਂਗੇ। ਫਿਰ ਜਦੋਂ 5, 10, 20 ਸਾਲ ਹੋ ਜਾਂਦੇ ਹੈ ਐਂਡ ਉਹ ਲੋਨ ਸ਼ਾਰਕ ਕੰਪਨੀਜ਼, ਉਹ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਜੋ ਲੋਨਸ ਉੱਤੇ 50,000 ਦੇ ਲੋਨ ਉੱਤੇ 70,000 ਇੰਟਰਸਟ ਚਾਰਜ ਕਰਦੇ, ਇਹੋ ਜਿਹੀ ਕੰਪਨੀਜ਼ ਨੂੰ ਤਾਂ ਇੱਕ ਸਟੱਡੀ ਸਟਰੀਮ ਆ ਰਹੀ ਹੈ, ਉਹਨਾਂ ਦੀ ਤਾਂ ਲੋਟਰੀ ਲੱਗੀ ਹੋਈ ਹੈ ਐਂਡ ਉਸ ਲੋਟਰੀ ਦੇ ਵਿੱਚ ਸਕੂਲ ਸਿਸਟਮ ਵੀ ਜ਼ਿੰਮੇਵਾਰੀ ਰੱਖਦਾ ਹੈ। ਸੋ ਇਸ ਚੀਜ਼ ਨੂੰ ਐਡਰੈਸ ਕਰਨ ਲਈ ਇਹ ਐਕਸ਼ਨ ਸਰਕਾਰ ਵੱਲੋਂ ਲਿੱਤਾ ਜਾ ਰਿਹਾ ਹੈ। once again this is a good thing, ਖਾਸ ਕਰਕੇ ਇਸ ਵੇਲੇ ਜੋ ਇਹ ਇਕਨੋਮਿਕ ਰਿਕਵਰੀ ਚੱਲ ਰਹੀ ਹੈ ਉਹਦੇ ਲਈ, ਖਾਸ ਕਰਕੇ ਕਿਉਂਕਿ ਅਸੀਂ ਹੌਲੀਡੇ ਸੀਜ਼ਨ ਵਿੱਚ ਜਾ ਰਹੇ ਹਾਂ। ਸਾਰਿਆਂ ਨੂੰ ਪਤਾ ਹੈ ਕਿ ਹੌਲੀਡੇ ਸੀਜ਼ਨ ਦੇ ਵਿੱਚ ਇਕੋਨਮੀ ਦੇ ਵਿੱਚ ਕਿੰਨਾ ਕੁ ਬੂਸਟ ਆਉਂਦਾ ਹੈ ਅਗਰ ਲੋਕਾਂ ਦੇ ਕੋਲ ਜ਼ਿਆਦਾ ਪੈਸੇ ਹੈਗੇ ਖਰਚਣ ਲਈ ਤੇ ਉਹ ਇਕੋਨਮੀ ਦੇ ਵਿੱਚੋਂ ਵਾਪਸ ਪੈਸੇ ਪਾਉਣਗੇ। ਸੋ once again this is a big announcement and certainly a good one। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਕੀ ਤੁਹਾਡੇ ਨਾਲ ਸਾਂਝਾ ਕਰਨਾ ਸੀ। ਅੱਜ ਦੀ ਟੌਪਿਕਸ ਨੂੰ ਲੈ ਕੇ, ਡਿਸਕਸ਼ਨ ਨੂੰ ਲੈ ਕੇ ਸਾਡੇ ਲਈ ਕੋਈ ਵੀ ਕੁਐਸਚਨਸ, ਕਮੈਂਟਸ, ਕੰਸਰਨ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@jusbroadcasting.com, ashmita@jusbroadcasting.com। ਹੁਣ ਸਾਨੂੰ ਵੀ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।